कल मैं एक मतलब वीडियो वेखी सी जिस योगराज सिंह मतलब बहुत इस नाजुक समय च वध घट गल करता है यार। मैनू ये नहीं समझ आती भी ये बंदा ये कोई फिल्म चलन डई उन्हें पछे बंदा पूछे भी कोई फिल्म का सीन है उन्होंने इस तरह गल्लां नहीं करनिया चाहिए जिहड़ियां वो गल्लां करता है। वाहिगुरू जी का खालसा वाहिगुरू जी की फतेह। रात कल मैं एक मतलब वीडियो वेखी सी जिस योगराज सिंह मतलब बहुत इस नाजुक समय च वध घट गल्लां करता है यार। मैनू ये नहीं समझ आती भी ये बंदा ये कोई फिल्म चलन डई उन्हें पछे बंदा पूछे भी कोई फिल्म का सीन है उन्होंने इस तरह गल्लां नहीं करनिया चाहिए जिहड़ियां वो गल्लां करता है। नाले यार पता गल की है नाले जिन्हां ने धीआं भैणां छड़ाईआं ने देश दीआं उन्हां ने कदी किसे नूं सुनाया नहीं होणा वो परोपकारी सिंह सन। नाले उन्हां ने यह सोच के कदी धी भैण नहीं किसे दी छड़ाई भी ये हिंदू दी धी है ये मुसलमान दी धी है जां ये सिख दी है। उन्हां ने सिर्फ एक अबला सोच के एक देश की इज्जत सोच के भी उन्हां दा खून बाला मारदा सी ते वो अबदाली नूं नादर नूं घेरदे सन ते अपनी इज्जत नूं बचाते सन तो उन्होंने भारियां सट्टा मारते सन भी दोबारा इधर मूँह ना करना तो इन्हों गल नहीं करनी चाहिए। एक मैं गल क्लीयर कर देना चाहना वा भी आप हमेशा ये गल कर देने भी हिंदुओं दियाँ असी जनानियाँ असी उन्हों बीबिया धियां भैणा छड़ाइया इस गल क्लीयर कर देना चाहना वा भी जो नादर चढ़ के आया सी अबदाली आया सी कल हिंदुओं दियाँ बीबिया नहीं चुकता वो जिहड़ियां मुगलों दियां सहजादियां सन वह भी लैके जांदा सी जिहड़ी भी कोई चंगी हुंदी सी चाहे मुस्लिम औरत हुंदी सी चाहे हिंदू औरत वो लटेरे सन उन्हां नूं इत्थे लैके जांदे सन उन्हां नूं उत्थे वेचदे सन उन्हां नूं कनीजां दे तौर ते दासियां दे तौर ते अपने नाचियां दे तौर ते उत्थे वेचा जांदा सी अग्गे ते अग्गे। इहदे विच इतिहास फोलो नादर जिहड़ा है मुगल सहजादियां नूं भी लैके गया बन के कल्ला ये नहीं भी हिंदुआं नूं लै गया। उदों खालसे ने अपना धर्म निभाया है कोई किसी से एहसान नहीं किया गुरु तेग बहादुर साहब जी ने अपना धर्म निभाया जो उन्होंने शीश दिता है कोई किसी से एहसान नहीं किया। जे उदो मुसलम के उत्ते जुल्म हुंदा हुंदा मुसलमान गुरु साहब के कोल आ जाते तो गुरु साहब उन्हां वास्ते भी शीश देंदे ये जरूरी नहीं भी उन्होंने किसी भी हिंदुओं वास्ते स्पैशली कुछ किया ये गल नहीं हैगी। पीर बुद्धू शाह वर्गिया ने गनी खां नबी खां वर्गिया ने महाराज भाई मरदाने वर्गिया ने सतगुर के नाल पहला जिहड़ा सिख है पहला साथी भाई मरदाना है तो सो ये जिहड़ियां गल्लां ने आपां नूं योगराज नूं नहीं करनियां चाहीदियां इस मौके तां बिल्कुल भी नहीं करनियां चाहीदियां। और मैं शुरू तों ही ये गल करदा आया वां भी जिहड़े भी ये गल आंदे ने बड़ी टारां मारदे ने उच्ची उच्ची बाहां चुक के वो बिल्कुल गलत गल करदे ने उहनां नूं इस तरह गल नहीं करनी चाहीदी भी असीं फलाणियां दीआं धीआं पैणा फलाणियां दीआं इज्जतां बचाईआं ये गल नहीं ना ही असीं किसी की इज्जत बचाण जोगे हैं आ ते ना ही असीं बचा सकदे आ। जे सच पुछो तो साडे किरदार एडे माड़े ने भी मैं कहाँगा तो फिर गुस्सा लगेगा जिन्हां ने बचाईया ने उन्हां ने कभी सुनाया नहीं तो जिन्हां ने कभी सच्ची गल है भी अपनिया नहीं छड़दे वो सुनांदे ने तो जिन्हां तो अपनिया भी खतरा है ना वो सुनांदे ने। इस करके मैं योगराज नूं ये गल कहनी चाहुंदा। दूजी गल आंदा वार वार भी मैं बाबा दीप सिंह का पुत्र हाँ किहड़े पासों पुत्र है तू संत जरनैल सिंह भिंडरांवाले इक्को गल आंदे हुंदे सन भी जिहदी शकल अपने प्यो नाल नहीं मिलदी ਉਹ ਕੀ ਕਵਾਉਂਦਾ ਉਹਨੂੰ ਰਾਮ ਦਾ ਆਉਂਦੇ ਹੁੰਦੇ ਨੇ ਅਤੇ ਜੇ ਤੂੰ ਮੈਂ ਇਸ ਬੰਦੇ ਦੀ ਇੱਜ਼ਤ ਕਰਦਾ ਸਾਂ ਪਰ ਆਹ ਜਿਹੜੀ ਇਹਨੇ ਗੜਬੜ ਕੀਤੀ ਹੈ ਜਾਣ ਕੇ ਮੌਕਾ ਦਿੱਤਾ ਉਹਨਾਂ ਸ਼ਰਾਰਤੀ ਬੰਦਿਆਂ ਨੂੰ ਮੌਕਾ ਮਿਲ ਗਿਆ ਇਹਨੇ ਜਾਣ ਕੇ ਕੀਤੀ ਹੈ ਔਰ ਤਿੜ ਕੇ ਗੱਲਾਂ ਕੀਤੀਆਂ ਨੇ ਫੁਕਰ ਫੈਂਟੀ ਮਾਰੀ ਹੈ ਇਸ ਮੌਕੇ ਇਹਨੂੰ ਪਹਿਲੀ ਗੱਲ ਤਾਂ ਇਹ ਗੱਲ ਕਦੀ ਵੀ ਨਹੀਂ ਕਰਨੀ ਚਾਹੀਦੀ ਇਸ ਮੌਕੇ ਤਾਂ ਕਦੀ ਕਰਨੀ ਹੋਈ ਨਹੀਂ ਸੀ ਚਾਹੀਦੀ। ਦੱਸੋ ਦੂਜੀ ਗੱਲ ਮੈਂ ਇਹ ਆਹਨਾਂ ਵੀ ਜੇ ਤੂੰ ਬਾਬਾ ਦੀਪ ਸਿੰਘ ਦਾ ਪੁੱਤਰ ਹੈ ਅਤੇ ਆਪਣਾ ਦਾੜਾ ਆਪਣਾ ਚਿਹਰਾ ਮੋਹਰਾ ਸ਼ਸਤਰਧਾਰੀ ਦਮਾਲਾ ਉਹ ਜਿੱਡਾ ਖੰਡਾ ਤੂੰ ਆਪਣੇ ਜਿੱਡੀ ਕਿਰਪਾਨ ਤੂੰ ਆਪਣੇ ਕਦੀ ਗਾਤਰੇ ਨਹੀਂ ਰੱਖੀ ਨਾ ਓਡਾ ਖੰਡਾ ਉਹਨਾਂ ਦੇ ਸੀਸ 'ਚ ਸੋਭਦਾ ਹੁੰਦਾ ਸੀ ਘੱਟੋ ਘੱਟ ਸਵਾ ਐਡਾ ਖੰਡਾ ਫੁੱਟ ਸਵਾ ਫੁੱਟ ਦਾ ਖੰਡਾ ਉਹਨਾਂ ਦੇ ਸੀਸ 'ਚ ਸੀ ਅਤੇ ਬਾਕੀ ਸ਼ਸਤਰ ਤਾਂ ਪਤਾ ਨਹੀਂ ਕਿੰਨੇ ਕੁ ਪਹਿਣ ਕੇ ਰੱਖਦੇ ਸਨ ਕਿਹੜੇ ਪਾਸਿਓਂ ਬਾਬਾ ਦੀਪ ਸਿੰਘ ਦਾ ਪੁੱਤਰ ਹੈ ਤੂੰ ਠੀਕ ਹੈ ਤੇਰੀ ਮਾਤਾ ਜੀ ਨੇ ਅਰਦਾਸ ਕਰਾਈ ਹੋਏਗੀ ਸੁਣੀ ਗਈ ਉਹਨਾਂ ਦੀ ਪਰ ਇਹ ਗੱਲ ਵੀ ਤੈਨੂੰ ਨਹੀਂ ਕਹਿਣੀ ਚਾਹੀਦੀ ਔਰ ਕਿਸੇ ਨੂੰ ਨਿਸ਼ਾਨਾ ਨਹੀਂ ਬਣਾਉਣਾ ਚਾਹੀਦਾ ਅਤੇ ਵਾਰ ਵਾਰ ਇਹ ਗੱਲ ਨਹੀਂ ਕਰਨੀ ਚਾਹੀਦੀ ਵੀ ਅਸੀਂ ਫਲਾਣੇ ਦੀ ਇੱਜ਼ਤ ਬਚਾਈ ਅਸੀਂ ਫਲਾਣੇ ਦੀ ਇੱਜ਼ਤ ਬਚਾਈ ਭਾਈ ਜਿਹਨੇ ਬਚਾਈ ਹੈ ਉਹਨੇ ਸੁਣਾਇਆ ਨਹੀਂ ਉਹਨੇ ਪਰਉਪਕਾਰੀ ਬੰਦੇ ਸਨ ਉਹ ਸਾਧੂ
ਅਤੇ ਸਿਪਾਹੀ ਬੰਦੇ ਸਨ, ਸੰਤ ਸਿਪਾਹੀ ਦਾ ਪਹਿਰਾ ਸੀ ਉਹਨਾਂ 'ਤੇ, ਉਹਨਾਂ ਨੇ ਕਿਸੇ ਨੂੰ ਕਦੀ ਸੁਣਾਇਆ ਨਹੀਂ। ਇਹ ਜਿਹੜੇ ਸੁਣਾਉਂਦੇ ਨੇ ਇਹਨਾਂ ਤੋਂ ਆਪਣੀਆਂ ਦਾ ਵੀ ਖਤਰਾ ਹੈ, ਅਤੇ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਮੈਂ ਬੇਨਤੀ ਕਰਨਾ ਸਾਰਿਆਂ ਨੂੰ ਵੀ ਇਸ ਬੰਦੇ ਨੂੰ, ਇਹ ਇਕੱਲਾ ਹਿੰਦੂਆਂ ਦਾ ਮਸਲਾ ਨਹੀਂ ਵੀ ਉਹ ਬੋਲਦੇ ਪੈਣੇ, ਤੁਹਾਨੂੰ ਵੀ ਬੋਲਣਾ ਚਾਹੀਦਾ ਵੀ ਉਹਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਇਸ ਮੌਕੇ 'ਤੇ ਤਾਂ ਬਿਲਕੁਲ ਵੀ ਨਹੀਂ ਸੀ ਕਰਨੀ ਚਾਹੀਦੀ। ਅਤੇ ਐਸੇ ਬੰਦੇ ਜਿਹੜੇ ਹੋਰ ਵੀ ਕਈ ਗੱਲਾਂ ਕਰਦੇ ਨੇ, ਉਹਨਾਂ ਨੂੰ ਸੰਘੋ ਫੜੋ, ਉਹਨਾਂ ਦਾ ਗਲ ਘੁੱਟੋ ਉਹਨਾਂ ਦਾ ਵੀ, ਜੇ ਤੂੰ ਇਹ ਟਾਈਮ 'ਤੇ ਆਹ ਗੱਲ ਕਰੇਂਗੇ ਫੁੱਟ ਪਾਓ ਗੱਲਾਂ ਨੇ। ਸ਼ਰਾਰਤੀ ਬੰਦੇ ਸ਼ਿਵ ਸੈਨਾ ਵਾਲੇ ਅਤੇ ਹੋਰ ਜਿਹੜੀਆਂ ਆਪਣੇ ਆਪ ਨੂੰ ਹਿੰਦੂ ਧਰਮ ਦੇ ਠੇਕੇਦਾਰ ਘਵਾਉਂਦੇ ਨੇ, ਉਹਨਾਂ ਨੂੰ ਮੌਕਾ ਮਿਲ ਜਾਂਦਾ ਸ਼ਰਾਰਤ ਕਰਨ ਦਾ, ਅਤੇ ਇਹ ਮੌਕਾ ਨਾ ਦੇਈਏ ਆਪਾਂ। ਸੋ ਕਿਰਪਾ ਕਰਕੇ ਮੇਰੀ ਬੇਨਤੀ ਹੈ ਕਿ ਯੋਗਰਾਜ ਸਿੰਘ ਨੂੰ ਆਪਣੇ ਕਹੇ ਸ਼ਬਦ ਵਾਪਸ ਲੈਣੇ ਚਾਹੀਦੇ ਨੇ, ਅਤੇ ਉਸ ਚੀਜ਼ ਦੀ ਮਾਫ਼ੀ ਮੰਗਣੀ ਚਾਹੀਦੀ ਹੈ। ਇਸ ਮੌਕੇ 'ਤੇ ਗੱਲ ਨਹੀਂ ਸੀ ਕਰਨੀ ਚਾਹੀਦੀ, ਇੰਨੀ ਮੈਂ ਬੇਨਤੀ ਕਰਨੀ ਸੀ, ਆਪਣਾ ਮੇਰਾ ਫਰਜ਼ ਸੀ ਇਹ ਗੱਲ ਕਹਿਣ ਦਾ। ਸੋ ਮੈਂ ਕਹਿ ਦਿੱਤੀ ਹੈ, ਆਪਣੇ ਆਪ ਨੂੰ ਬਾਬਾ ਦੀਪ ਸਿੰਘ ਦਾ ਪੁੱਤਰ ਘਵਾਉਣਾ ਹੈ, ਅਤੇ ਤੈਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਸੇ ਦੇ ਦਿਲ ਨੂੰ, ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣੀ ਸਿੱਖ ਦਾ ਧਰਮ ਨਹੀਂ ਹੁੰਦਾ, ਸਿੱਖ ਦਾ ਕੰਮ ਨਹੀਂ ਹੁੰਦਾ। ਇੰਨੀ ਬੇਨਤੀ ਹੈ ਮੇਰੀ, ਸੋ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਕੱਲ੍ਹ ਮੈਂ ਇੱਕ ਮਤਲਬ ਵੀਡੀਓ ਵੇਖੀ ਸੀ, ਜਿਸ 'ਚ ਯੋਗਰਾਜ ਸਿੰਘ ਮਤਲਬ ਬਹੁਤ ਇਸ ਨਾਜ਼ੁਕ ਸਮੇਂ 'ਚ ਵੱਧ ਘੱਟ ਗੱਲਾਂ ਕਰਦਾ ਹੈ। ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਬੰਦਾ ਇਹ ਕੋਈ ਫਿਲਮ ਚੱਲਣ ਡਈ, ਉਹਨੂੰ ਬੰਦਾ ਪੁੱਛੇ ਵੀ ਕੋਈ ਫਿਲਮ ਦਾ ਸੀਨ ਹੈ, ਉਹਨੂੰ ਇਸ ਤਰ੍ਹਾਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹੜੀਆਂ ਉਹ ਗੱਲਾਂ ਕਰਦਾ ਹੈ। ਨਾਲੇ ਯਾਰ ਪਤਾ ਗੱਲ ਕੀ ਹੈ, ਨਾਲੇ ਜਿਨ੍ਹਾਂ ਨੇ ਧੀਆਂ ਭੈਣਾਂ ਛਡਾਈਆਂ ਨੇ ਦੇਸ਼ ਦੀਆਂ, ਉਹਨਾਂ ਨੇ ਕਦੀ ਕਿਸੇ ਨੂੰ ਸੁਣਾਇਆ ਨਹੀਂ ਹੋਣਾ, ਉਹ ਪਰਉਪਕਾਰੀ ਸਿੰਘ ਸਨ। ਨਾਲੇ ਉਹਨਾਂ ਨੇ ਇਹ ਸੋਚ ਕੇ ਕਦੀ ਧੀ ਭੈਣ ਨਹੀਂ ਕਿਸੇ ਦੀ ਛਡਾਈ ਵੀ ਇਹ ਹਿੰਦੂ ਦੀ ਧੀ ਹੈ, ਇਹ ਮੁਸਲਮਾਨ ਦੀ ਧੀ ਹੈ, ਜਾਂ ਇਹ ਸਿੱਖ ਦੀ ਹੈ। ਉਹਨਾਂ ਨੇ ਸਿਰਫ ਇੱਕ ਅਬਲਾ ਸੋਚ ਕੇ, ਇੱਕ ਦੇਸ਼ ਦੀ ਇੱਜ਼ਤ ਸੋਚ ਕੇ ਵੀ ਉਹਨਾਂ ਦਾ ਖੂਨ ਬਾਲਾ ਮਾਰਦਾ ਸੀ, ਅਤੇ ਉਹ ਅਬਦਾਲੀ ਨੂੰ, ਨਾਦਰ ਨੂੰ ਘੇਰਦੇ ਸਨ, ਅਤੇ ਆਪਣੀ ਇੱਜ਼ਤ ਨੂੰ ਬਚਾਉਂਦੇ ਸਨ, ਅਤੇ ਉਹਨਾਂ ਨੂੰ ਭਾਰੀਆਂ ਸੱਟਾਂ ਮਾਰਦੇ ਸਨ ਵੀ ਦੁਬਾਰਾ ਇੱਧਰ ਨੂੰ ਮੂੰਹ ਨਾ ਕਰਨਾ। ਤਾਂ ਇਹਨਾਂ ਨੂੰ ਇਹ ਗੱਲ ਨਹੀਂ ਕਰਨੀ ਚਾਹੀਦੀ। ਇੱਕ ਮੈਂ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਵੀ ਆਪਾਂ ਹਮੇਸ਼ਾ ਇਹ ਗੱਲ ਕਰ ਦਿੰਦੇ ਹਾਂ ਵੀ ਹਿੰਦੂਆਂ ਦੀਆਂ ਅਸੀਂ ਜਨਾਨੀਆਂ, ਅਸੀਂ ਉਹਨਾਂ ਦੀਆਂ ਬੀਬੀਆਂ, ਧੀਆਂ ਭੈਣਾਂ ਛਡਾਈਆਂ। ਇੱਥੇ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਵੀ ਜਦੋਂ ਨਾਦਰ ਚੜ੍ਹ ਕੇ ਆਇਆ ਸੀ ਜਾਂ ਅਬਦਾਲੀ ਆਇਆ ਸੀ, ਉਹ ਇਕੱਲੇ ਹਿੰਦੂਆਂ ਦੀਆਂ ਬੀਬੀਆਂ ਨਹੀਂ ਸੀ ਚੁੱਕਦਾ, ਉਹ ਜਿਹੜੀਆਂ ਮੁਗਲਾਂ ਦੀਆਂ ਸਹਿਜਾਦੀਆਂ ਸਨ ਉਹ ਵੀ ਲੈ ਕੇ ਜਾਂਦਾ ਸੀ। ਜਿਹੜੀ ਵੀ ਕੋਈ ਚੰਗੀ ਹੁੰਦੀ ਸੀ, ਚਾਹੇ ਮੁਸਲਿਮ ਔਰਤ ਹੁੰਦੀ ਸੀ ਚਾਹੇ ਹਿੰਦੂ ਔਰਤ, ਉਹ ਲਟੇਰੇ ਸਨ, ਉਹਨਾਂ ਨੂੰ ਇੱਥੇ ਲੈ ਕੇ ਜਾਂਦੇ ਸਨ, ਉਹਨਾਂ ਨੂੰ ਉੱਥੇ ਵੇਚਦੇ ਸਨ, ਉਹਨਾਂ ਨੂੰ ਕਨੀਜ਼ਾਂ ਦੇ ਤੌਰ 'ਤੇ, ਦਾਸੀਆਂ ਦੇ ਤੌਰ 'ਤੇ, ਆਪਣੇ ਨਾਚੀਆਂ ਦੇ ਤੌਰ 'ਤੇ ਉੱਥੇ ਵੇਚਿਆ ਜਾਂਦਾ ਸੀ ਅੱਗੇ ਦੇ ਅੱਗੇ। ਇਹਦੇ ਵਿੱਚ ਇਤਿਹਾਸ ਬੋਲੋ, ਨਾਦਰ ਜਿਹੜਾ ਹੈ ਮੁਗਲ ਸਹਿਜਾਦੀਆਂ ਨੂੰ ਵੀ ਲੈ ਕੇ ਗਿਆ ਬੰਨ ਕੇ, ਇਕੱਲਾ ਇਹ ਨਹੀਂ ਵੀ ਹਿੰਦੂਆਂ ਨੂੰ ਲੈ ਗਿਆ। ਉਦੋਂ ਖਾਲਸੇ ਨੇ ਆਪਣਾ ਧਰਮ ਨਿਭਾਇਆ ਹੈ, ਕੋਈ ਕਿਸੇ 'ਤੇ ਅਹਿਸਾਨ ਨਹੀਂ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣਾ ਧਰਮ ਨਿਭਾਇਆ ਜਦੋਂ ਉਹਨਾਂ ਨੇ ਸ਼ੀਸ਼ ਦਿੱਤਾ, ਕੋਈ ਕਿਸੇ 'ਤੇ ਅਹਿਸਾਨ ਨਹੀਂ ਕੀਤਾ। ਜੇ ਉਦੋਂ ਮੁਸਲਿਮ ਦੇ ਉੱਤੇ ਜ਼ੁਲਮ ਹੁੰਦਾ ਹੁੰਦਾ, ਮੁਸਲਮਾਨ ਗੁਰੂ ਸਾਹਿਬ ਦੇ ਕੋਲ ਆ ਜਾਂਦੇ ਤਾਂ ਗੁਰੂ ਸਾਹਿਬ ਉਹਨਾਂ ਵਾਸਤੇ ਵੀ ਸ਼ੀਸ਼ ਦਿੰਦੇ। ਇਹ ਜ਼ਰੂਰੀ ਨਹੀਂ ਵੀ ਉਹਨਾਂ ਨੇ ਕਿਸੇ ਵੀ ਹਿੰਦੂਆਂ ਵਾਸਤੇ ਸਪੈਸ਼ਲੀ ਕੁਛ ਕੀਤਾ, ਇਹ ਗੱਲ ਨਹੀਂ ਹੈਗੀ। ਪੀਰ ਬੁੱਧੂ ਸ਼ਾਹ ਵਰਗਿਆਂ ਨੇ, ਗਨੀ ਖਾਂ ਨਬੀ ਖਾਂ ਵਰਗਿਆਂ ਨੇ, ਮਹਾਰਾਜ ਭਾਈ ਮਰਦਾਨੇ ਵਰਗਿਆਂ ਨੇ, ਸਤਿਗੁਰ ਦੇ ਨਾਲ ਪਹਿਲਾ ਜਿਹੜਾ ਸਿੱਖ ਹੈ, ਪਹਿਲਾ ਸਾਥੀ ਭਾਈ ਮਰਦਾਨਾ ਹੈ। ਤੋ ਸੋ ਇਹ ਜਿਹੜੀਆਂ ਗੱਲਾਂ ਨੇ ਆਪਾਂ ਨੂੰ ਯੋਗਰਾਜ ਨੂੰ ਨਹੀਂ ਕਰਨੀਆਂ ਚਾਹੀਦੀਆਂ, ਇਸ ਮੌਕੇ ਤਾਂ ਬਿਲਕੁਲ ਵੀ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਸ਼ੁਰੂ ਤੋਂ ਹੀ ਇਹ ਗੱਲ ਕਰਦਾ ਆਇਆ ਵਾਂ ਵੀ ਜਿਹੜੇ ਵੀ ਇਹ ਗੱਲ ਆਉਂਦੇ ਨੇ, ਬੜੀ ਟਾਰਾਂ ਮਾਰਦੇ ਨੇ, ਉੱਚੀ ਉੱਚੀ ਬਾਹਾਂ ਚੁੱਕ ਕੇ, ਉਹ ਬਿਲਕੁਲ ਗਲਤ ਗੱਲ ਕਰਦੇ ਨੇ। ਉਹਨਾਂ ਨੂੰ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ ਵੀ ਅਸੀਂ ਫਲਾਣਿਆਂ ਦੀਆਂ ਧੀਆਂ ਪੈਣਾ, ਫਲਾਣੇ ਦੀਆਂ ਇੱਜ਼ਤਾਂ ਬਚਾਈਆਂ, ਇਹ ਗੱਲ ਨਹੀਂ। ਨਾ ਹੀ ਅਸੀਂ ਕਿਸੇ ਦੀ ਇੱਜ਼ਤ ਬਚਾਉਣ ਜੋਗੇ ਹੈ ਹਾਂ, ਅਤੇ ਨਾ ਹੀ ਅਸੀਂ ਬਚਾ ਸਕਦੇ ਹਾਂ। ਜੇ ਸੱਚ ਪੁੱਛੋ ਤਾਂ ਸਾਡੇ ਕਿਰਦਾਰ ਐਡੇ ਮਾੜੇ ਨੇ ਵੀ ਮੈਂ ਕਹਾਂਗਾ ਤਾਂ ਫਿਰ ਗੁੱਸਾ ਲੱਗੇਗਾ। ਜਿਨ੍ਹਾਂ ਨੇ ਬਚਾਈਆਂ ਨੇ ਉਹਨਾਂ ਨੇ ਕਦੀ ਸੁਣਾਇਆ ਨਹੀਂ, ਅਤੇ ਜਿਨ੍ਹਾਂ ਨੇ ਕਦੀ ਸੱਚੀ ਗੱਲ ਹੈ ਵੀ ਆਪਣੀਆਂ ਨਹੀਂ ਛੱਡਦੇ, ਉਹ ਸੁਣਾਉਂਦੇ ਨੇ, ਉਹ ਸੁਣਾਉਂਦੇ ਨੇ, ਅਤੇ ਜਿਨ੍ਹਾਂ ਤੋਂ ਆਪਣੀਆਂ ਨੂੰ ਵੀ ਖਤਰਾ ਹੈ ਨਾ, ਉਹ ਸੁਣਾਉਂਦੇ ਨੇ। ਇਸ ਕਰਕੇ ਮੈਂ ਯੋਗਰਾਜ ਨੂੰ ਇਹ ਗੱਲ ਕਹਿਣੀ ਚਾਹੁੰਦਾ। ਦੂਜੀ ਗੱਲ, ਉਹ ਆਉਂਦਾ ਵਾਰ ਵਾਰ ਵੀ ਮੈਂ ਬਾਬਾ ਦੀਪ ਸਿੰਘ ਦਾ ਪੁੱਤਰ ਹਾਂ। ਕਿਹੜੇ ਪਾਸਿਓਂ ਪੁੱਤਰ ਹੈ ਤੂੰ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਇੱਕੋ ਗੱਲ ਆਉਂਦੇ ਹੁੰਦੇ ਸਨ ਵੀ ਜਿਹਦੀ ਸ਼ਕਲ ਆਪਣੇ ਪਿਓ ਨਾਲ ਨਹੀਂ ਮਿਲਦੀ ਉਹ ਕੀ ਕਵਾਉਂਦਾ ਹੈ, ਉਹਨੂੰ ਰਾਮ ਦਾ ਆਉਂਦੇ ਹੁੰਦੇ ਨੇ। ਅਤੇ ਜੇ ਤੂੰ, ਮੈਂ ਇਸ ਬੰਦੇ ਦੀ ਇੱਜ਼ਤ ਕਰਦਾ ਸਾਂ, ਪਰ ਆਹ ਜਿਹੜੀ ਇਹਨੇ ਗੜਬੜ ਕੀਤੀ ਹੈ, ਜਾਣ ਕੇ ਮੌਕਾ ਦਿੱਤਾ ਹੈ, ਉਹਨਾਂ ਸ਼ਰਾਰਤੀ ਬੰਦਿਆਂ ਨੂੰ ਮੌਕਾ ਮਿਲ ਗਿਆ, ਇਹਨੇ ਜਾਣ ਕੇ ਕੀਤੀ ਹੈ, ਤਿੜ ਕੇ ਗੱਲਾਂ ਕੀਤੀਆਂ ਨੇ,
फुकर फेंटी मारी है इस मौके। इनू पहली गल तो यह गल कदी भी नहीं करनी चाहिए, इस मौके तक कभी करनी नहीं सी चाहिए। तो सो दूजी गल मैं यह आना भी जे तू बाबा दीप सिंह का पुत्र है तो अपना दाड़ा अपना चेहरा मोहरा शस्त्रधारी दमाला जि जिडा खंडा तू अपने जिडी कृपान तू अपने कभी गात्रे नहीं रखी ना ओडा खंडा उन्होंने शीस च सोभदा हुंदा सी घट्टो घट सवा एडा खंडा फुट सवा फुट का खंडा उन्होंने शीस च सी। बाकी शस्त्र तो पता नहीं किन्ने को पहन के रखते सन किने पास बाबा दीप सिंह का पुत्र है तू। ठीक है तेरी माता जी ने अरदास कराई होगी सुनी गई उन्हों की, पर यह गल भी तेनों नहीं कहनी चाहिए और किसी को निशाना नहीं बनाना चाहिए। तो वार बार ये गल नहीं करनी चाहिए भी असी फलाने की इज्जत बचाई असी फलाने की इज्जत बचाई, भाई जिन्हें बचाई है उन्हें सुनाया नहीं, उन्हें परोपकारी बंदे सन वो साधु तो सिपाही बंदे सन संत सिपाही का पहरा से उन्होंने उन्होंने किसी को कभी सुनाया नहीं। ये जड़े सुनाते ने इन तो अपनिया का भी खतरा है तो ये गल्ला नहीं करनी चाहिए। मैं बेनती करना सारू भी इस बंदे कला हिंदुओं का मसला नहीं भी वह बोलते पैने तो भी बोलना चाहिए भी उन्होंने ये गल नहीं करनी चाहिए। इस मौके पर तो बिल्कुल भी नहीं सी करनी चाहिए। तो ऐसे बंदे जोड़े होर भी कई गल् करते हैं उन्होंने संघो फड़ो उन्हों का गल कुटो उन्हों भी जे तू ए टाइम पर आ गल करेंगे फुट पाऊ गल ने शरारती बंदे शिवसेना वाले तो होर जड़िया अपने आप हिंदू धर्म के ठेकेदार कमाते हैं उन्होंने मौका मिल जाता है शरारत करन दा ते ए मौका ना दईए आप। सो कृपा करके मेरी बेनती है ये जोगराज सिंह अपने कई शब्द वापस लेने चाहिए ने तो उस चीज़ की माफ़ी मंगनी चाहिए। इस मौके पर गल नहीं सी करनी चाहिए, इन्नी मैं बेनती करनी सी अपना मेरा फर्ज सी ये गल कह। सो मैं कह दी है अपने आप बाबा दीप सिंह का पुत्र घवाना है तो तेनों ये नहीं पता लगता भी किसी के दिल में किसी के मन में ठेस पहुँचाई सिख का धर्म नहीं हुंदा सिख का काम नहीं हुंदा। इन्नी बेनती है मेरी सो प्रवान करनी वाहिगुरू जी का खालसा वाहिगुरू जी की फतेह। सिख धर्म की हर गतिविधि गुरबाणी वास्ते हुणे सबसक्राइब करो गुरबाणी अखंड बाणी नोटिफिकेशन वास्ते बैल नूं रिंग करो।